ਅਸਲਾਮ ਵਾਲੇਕੁਮ ਦੋਸਤੋ, ਅੱਜ ਤੁਹਾਨੂੰ ਟਰਾਲੀ ਦਿਖਾਉਂਦੇ ਹਾਂ 20 ਪਲੇਟ ਦੀ। ਅਤੇ ਇਹ ਦੇਖੋ 8-6 ਪਲੇਟਾਂ ਇੱਕ ਸਾਈਡ 'ਤੇ ਲੱਗੀਆਂ ਨੇ, 8 ਪਲੇਟਾਂ ਸੈਂਟਰ 'ਚ ਲਾਈਆਂ ਨੇ, ਅਤੇ ਉਸ ਤੋਂ ਬਾਅਦ ਫਿਰ 6 ਪਲੇਟਾਂ ਇੱਕ ਸਾਈਡ 'ਤੇ ਲਾਈਆਂ ਨੇ। 20 ਪਲੇਟ 'ਤੇ ਡਿਲੀਵਰੀ ਵੀ ਦਿਖਾਉਂਦੇ ਹਾਂ ਕਿਸ ਤਰ੍ਹਾਂ ਬਣੀ ਹੈ, ਇਹ ਵੀ ਦਿਖਾਉਂਦੇ ਹਾਂ। ਆਹ ਤੁਹਾਨੂੰ ਥੋੜ੍ਹੀ ਤੁਹਾਨੂੰ ਡਿਜ਼ਾਇਨ ਦਿਖਾ ਦਈਏ, ਕਿਸ ਤਰ੍ਹਾਂ ਉਹਨਾਂ ਨੇ ਕਨੈਕਸ਼ਨ ਕੀਤੇ ਨੇ, ਕਿਸ ਤਰ੍ਹਾਂ ਦਾ ਫਰੇਮ ਬਣਾਇਆ ਵਾ। ਇਹ ਦੇਖੋ ਮਾਸ਼ਾਅੱਲਾ VIP ਬਣਾਈ ਆ, ਲੋਕੇਸ਼ਨ ਗਾੜਾ ਹੈ, ਸਦਰ ਕੁਵੇਰਾ। ਇਹ ਤਾਂ ਮਿਸਤਰੀ ਦਾ ਨੰਬਰ ਦਿੱਤਾ, ਅਤੇ ਇਹ VFD ਲੱਗੀ ਆ INVT ਦੀ। ਬਾਕੀ ਤੁਹਾਨੂੰ ਪਾਣੀ ਵੀ ਦਿਖਾਉਂਦੇ ਹਾਂ, ਇਸ ਟਾਈਮ ਚੱਲ ਰਹੀ ਹੈ। ਪਲੇਟਾਂ ਜਿਹੜੀਆਂ ਲੱਗੀਆਂ ਨੇ ਇਹ ਲੌਂਗੀ ਦੀ ਲੱਗੀਆਂ ਨੇ, ਅਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉਹ ਕਿਸ ਸਾਈਜ਼ ਵਿੱਚ ਲੱਗੀਆਂ ਨੇ। ਇਹ ਦੇਖੋ ਠੀਕ ਹੈ, 585 ਦੀ ਆ। ਉਸ ਤੋਂ ਬਾਅਦ ਤੁਹਾਨੂੰ ਸਾਰਾ ਦਿਖਾ ਰਿਹਾ, ਇਹ ਕਨੈਕਸ਼ਨ ਹੋਏ ਹੋਏ ਨੇ ਆਪਸ ਵਿੱਚ। ਇਹ VFD, ਇਹ ਪਲੇਟਾਂ, ਇਹ ਉਹਦੀ ਟਰਾਲੀ, VIP ਟਰਾਲੀ, ਉਹਦੇ 'ਚ ਡਬਲ ਵੇਰਿੰਗ, ਡਬਲ ਟਾਇਰ ਲੱਗੇ ਹੋਏ ਨੇ। ਅਤੇ ਇਹ ਦੁਬਾਰਾ ਤੁਹਾਨੂੰ ਦਿਖਾਉਂਦੇ ਹਾਂ, ਇੱਥੋਂ ਕੇਬਲ ਹੈ ਤਕਰੀਬਨ 25 ਫੁੱਟ 30 ਫੁੱਟ ਦੂਰ ਹੈ, ਇਹ ਕੇਬਲ ਆ ਰਹੀ ਹੈ। ਇਹ ਤੁਹਾਨੂੰ ਦਿਖਾਉਂਦੇ ਹਾਂ ਕਿੱਥੇ ਆ ਰਹੀ ਹੈ, ਅਤੇ ਟਿਊਬਵੈੱਲ ਕਿੱਥੇ ਚੱਲ ਰਿਹਾ ਉਹ ਵੀ ਦਿਖਾ ਦਿੰਦੇ ਹਾਂ, ਕਿਤਨਾ ਪਾਣੀ ਹੈ, ਉਹਨਾਂ ਦਾ ਕੀ ਸਿਸਟਮ ਹੈ। ਇਹ ਦੇਖੋ ਮੈਂ ਆ ਰਿਹਾ ਨਾਲ ਨਾਲ ਤੁਹਾਨੂੰ ਦਿਖਾ ਦਿੰਦਾ। ਇਹ ਹੈ ਜੀ ਸੋਹਣੀ ਜੀ, ਉਹਨਾਂ ਨੇ ਮੋਟਰ ਲਾਈ ਹੋਈ, ਗੇਅਰਬੋਕਸ ਹਰ ਤਰਫੋਂ ਜਿਹੜਾ ਉਹਨਾਂ ਨੇ ਸੇਵ ਕੀਤਾ ਹੋਇਆ, ਤਾਂ ਕਿ ਜਾਂਦੀ ਵਾਰੀ ਆਪਣੇ ਮੋਟਰ ਵੀ ਲੈ ਜਾਓ, ਟਰਾਲੀ ਵੀ ਲੈ ਜਾਓ। ਅਤੇ ਇਹ ਖੂਹ ਦਿਖਾ ਦਿੰਦਾ ਤੁਹਾਨੂੰ, ਖੂਹ ਤਕਰੀਬਨ ਹੈਗਾ 15-20 ਫੁੱਟ। ਪਾਣੀ ਵੀ ਦਿਖਾ ਦਿੰਦੇ ਹਾਂ, ਅੱਗੇ ਪਾਣੀ ਟੂਲ ਜੈਡ ਚੱਲ ਰਿਹਾ। ਅਤੇ ਇਹ ਦੇਖੋ ਜੀ ਮਾਸ਼ਾਅੱਲਾ 5 ਫੁੱਟ ਦੀ ਡਿਲੀਵਰੀ, ਫੁੱਲ ਡਿਲੀਵਰੀ ਕੱਢ ਰਿਹਾ। ਇਹ ਸਾਹਮਣਾ ਕਿਤਨਾ ਕੀ ਸਿਸਟਮ ਹੈ, ਇਹ ਸਾਹਮਣੇ ਜਨਾਬ VIP ਚੱਲ ਰਿਹਾ। ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਹਾਂ, ਮੇਨ ਰੋਡ ਫੈਸਲਾਬਾਦ ਹੈ, ਉੱਧਰ ਗੁਗੇਰਾ ਥੋੜ੍ਹਾ ਜਿਹਾ ਅਗਲੀ ਸਾਈਡ 'ਤੇ। ਅਤੇ ਇਹ ਹੁਣ ਤੁਹਾਨੂੰ ਮਾਸ਼ਾਅੱਲਾ ਦਿਖਾ ਦਿੱਤੀ ਮੈਂ, ਅਗਰ ਕੰਟੈਕਟ ਕਰਨਾ ਤਾਂ ਮੈਂ ਨੰਬਰ ਦਿੱਤਾ ਉੱਤੇ, ਫਿਰ ਵੀ ਮੈਂ ਨੰਬਰ ਉੱਤੇ ਦੇ ਦਿਆਂਗਾ। ਅਤੇ ਮਾਲਕ ਨਾਲ ਵੀ ਤੁਹਾਨੂੰ ਗੱਲ ਕਰਨੇ ਆ, ਮੈਨੂੰ ਇਹ ਜਿਹੜਾ ਸਿਸਟਮ ਹੈ ਬਹੁਤ ਅੱਛਾ ਲੱਗਾ। ਤੁਸੀਂ ਦੇਖੋ ਜਾਂਦੀ ਵਾਰੀ ਆਪਣਾ ਸਿਸਟਮ ਲੈ ਜਾਓ, ਟਰਾਲੀ ਵੀ ਲੈ ਜਾਓ, ਮੋਟਰ ਵੀ ਲੈ ਜਾਓ, ਕੋਈ ਰੌਲਾ ਨਹੀਂ ਹੈ, ਕੋਈ ਕੁਝ ਨਹੀਂ ਹੈ। ਇਹ ਬੰਦਾ ਪੱਕਾ ਸਿਸਟਮ ਬਣਾ ਸਕਦਾ ਹੈ ਕਿ ਅਲਾਈਨਮੈਂਟ ਆਊਟ ਨਾ ਹੋਵੇ। ਹੋਰ ਤੁਹਾਨੂੰ ਮਾਲੂਮਾਤ ਚਾਹੀਦੀ ਹੈ, ਕੋਈ ਇਸ ਤਰ੍ਹਾਂ ਦੇ ਕੋਈ ਸਵਾਲ ਹੈ ਤੁਹਾਡਾ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਸਾਨੂੰ ਫੋਨ ਕਰ ਸਕਦੇ ਹੋ, ਅਸੀਂ ਫੋਨ ਨੰਬਰ ਦੇ ਦਿਆਂਗੇ। ਠੀਕ ਹੈ।